खासकर जमीन जायदाद की खरीद करते हैं वेचते हैं तो एक इकरारनामा दिता जाता है कि वह की होंगे असल तो ये तो तुरंत रजिस्ट्री हो जाती है तो इकरारनामे की कोई लोड़ नहीं पैंदी जी। खरीदार नू पैसे कट्ठे करने लई जां अपने हिसाब किताब करने लई कोई समा चाहिए कि जिहड़ी जायदाद तुसी खरीद रहे हो उसके पूरे वेरवे इहदे विच दर्ज करने चाहिए ता जो जो तुसी रजिस्ट्री कराओ तो यह ना होवे बंदे ने दिखाई कोई जगह होर होवे ते तुहानू कब्जा देण वेले कोई होर दे देवे। ते अलवले साहब इस नूं जेकर दोवां तिरां दे विच्चों कोई भी धिर बयाने नूं लै के मुकरदी आ तां फिर उहदा निपटारा किवें? खरीदार जमीन निश्चित मिति तक रजिस्ट्री कराने तों मुनकर हुंदा है तां उसका बयाना जिहड़ा जब्त हो जाएगा। ते नाल ही अलवले साहब किन्ना क समा सीमा तय हुंदी है किन्नी क देर तक घट तो घट तो वह जो वैलिड रहा बयान नहीं कोई म्याद नहीं होंगी ये तुसी 15 दिन का समा भी मांग सकते हो 2 महीने का समा भी लिता जा सकता है 6 महीने का समा भी लिता जा सकता साल का भी लिता जा सकता 2 साल का भी लिता जा सकता ये डिपेंड करता तो अपनी रजामंदी। सत श्री अकाल D5 चैनल पंजाबी दा खास प्रोग्राम नायब तहसीलदार .com कानून जायदाद दा देख रहे देश विदेश दे दर्शकों का मैं धर्मिंदर संधु स्वागत करदा। इस प्रोग्राम दे विच वख-वख मुद्दयां दे उत्ते गल करदे आं मुद्दे जुड़े हुंदे ने जमीन जायदाद दे नाल ते इस प्रोग्राम का हिस्सा बनते हैं साडे नाल रिटायर्ड नायब तहसीलदार गुरप्रताप सिंह आलूवालिया। आलूवालिया साहब अज भी साडे नाल मौजूद ने सब तो पहला उन्हां दा स्वागत करदे आं। सर स्वागत है जी तुहाडा। सत श्री अकाल जी D5 चैनल देख रहे दर्शकों का स्वागत करदा। आलूवाले साहब अज्ज दे इस प्रोग्राम दे विच खास तौर पर चर्चा करांगे इकरारनामे नूं लैके। एक बयाना दिता जांदा जदों असीं किसे चीज़ की खासकर जमीन जायदाद की खरीद करते हैं वेचते हैं तो एक इकरारनामा दिता जांदा कि वह की हुंदा है असल दे विच तुहाडे तों जाणांगे। धर्मिंदर जी जदों कोई व्यक्ति जायदाद खरीददा है चाहे वह जमीन है मकान है दुकान है जो कोई भी चीज़ है जी उसनों खरीदने वास्ते जे तो तुरंत रजिस्ट्री हो जाती है तो इकरारनामे की कोई लोड़ नहीं पैंदी जी। जे खरीदार नूं पैसे कट्ठे करने लई जां अपने हिसाब किताब करने लई कोई समा चाहिए जां वेचण वाले नूं अपना उत्थों सरोकार संभालने लई समा चाहिए तो उहदे वास्ते बयाना लिखिया जांदा जिन्हों आप एग्रीमेंट ऑफ सेल भी कहने बयाना बयाना भी कहने ठीक है। तो ये हमेशा एक ध्यान रखना चाहिए कि जिहड़ी जायदाद तुसी खरीद रहे हो उसके पूरे वेरवे ये दर्ज करने चाहिए हैं जे जमीन है तो वह खेवट नंबर खतौनी नंबर खसरा नंबर उहदे च किन्ना हिस्सा है सांझी मलकीयत है कि कल्ला मालिक है वह जी। इदां ही मकान का जे मकान है तो मकान का बाहिया की है किन्ना लंबा है किन्ना चौड़ा है सड़क किहड़े पासे लगती है जी ठीक है उत्तर दक्षण पूर्व पछम पूरा हदां का वेरवा देना चाहिए उहदे च तां जो जो तुसी रजिस्ट्री कराओ तो यह ना होवे बंदे ने दिखाई कोई जगह होर होवे ते तुहानू कब्जा देण वेले कोई होर दे देवे जी ठीक है। ये बयाना जिहड़ा हैगा कई किस्म नाल प्रभावकारी हुंदा जी। जदों व्यक्ति बयाना लिखदा है उहदे च कुछ शर्तां लिखियां जांदियां जिवें कि किन्नी रकम दा सौदा होया किन्ने पैसे उसनू बयाने वजो एडवांस दिते गए किन्नी रकम बाकी दिती जानी है ते रजिस्ट्री कराने की
ਮਿਤੀ ਇਸ ਦੇ ਵਿੱਚ ਆਮ ਤੌਰ 'ਤੇ ਤੈਅ ਕਰ ਲਿੱਤੀ ਜਾਂਦੀ ਹੈ ਜੀ। ਜਿੱਥੇ ਕਿਤੇ ਕੋਈ ਆਪਸੀ ਭਾਈਚਾਰਾ ਹੋਵੇ ਜਾਂ ਕੋਈ ਰੌਲਾ ਹੋਵੇ ਤਾਂ ਉਹਦੇ ਵਿੱਚ ਰਜਿਸਟਰੀ ਦੀ ਮਿਤੀ ਤੈਅ ਨਹੀਂ ਕੀਤੀ ਜਾਂਦੀ ਜੀ। ਇਹਦੇ ਵਿੱਚ ਇਹ ਵੀ ਲਿਖਿਆ ਜਾਣਾ ਹੁੰਦਾ ਕਿ ਰਜਿਸਟਰੀ ਬਿਆਨਾ ਕਰਨ ਵਾਲੇ ਦੇ ਨਾਮ 'ਤੇ ਹੀ ਕੀਤੀ ਜਾਣੀ ਹੈ ਜਾਂ ਬਿਆਨਾ ਖਰੀਦਦਾਰ ਜਿਹੜਾ ਇਸ ਵੇਲੇ ਬਿਆਨਾ ਕਰ ਰਿਹਾ ਉਹ ਕਿਸੇ ਹੋਰ ਦੇ ਨਾਮ ਵੀ ਰਜਿਸਟਰੀ ਕਰਵਾ ਸਕਦਾ ਜੀ। ਅਤੇ ਅਲਵਾਲੇ ਸਾਹਿਬ, ਇਸ ਨੂੰ ਜੇਕਰ ਦੋਵਾਂ ਧਿਰਾਂ ਦੇ ਵਿੱਚੋਂ ਕੋਈ ਵੀ ਧਿਰ ਬਿਆਨੇ ਨੂੰ ਲੈ ਕੇ ਮੁੱਕਰਦੀ ਆ ਤਾਂ ਫਿਰ ਉਹਦਾ ਨਿਪਟਾਰਾ ਕਿਵੇਂ ਹੋਵੇ? ਹਾਂ, ਉਹਦੇ ਬਾਰੇ ਦੋ ਚੀਜ਼ਾਂ ਸਾਹਮਣੇ ਆਉਂਦੀਆਂ ਜੋ ਕਿ ਬਿਆਨੇ 'ਚ ਹੀ ਲਿਖ ਲੈਣੀਆਂ ਚਾਹੀਦੀਆਂ ਜੀ ਕਿ ਅਗਰ ਖਰੀਦਦਾਰ ਜ਼ਮੀਨ ਨਿਸ਼ਚਿਤ ਮਿਤੀ ਤੱਕ ਰਜਿਸਟਰੀ ਕਰਾਉਣ ਤੋਂ ਮੁਨਕਰ ਹੁੰਦਾ ਤਾਂ ਉਸਦਾ ਬਿਆਨਾ ਜਿਹੜਾ ਜ਼ਬਤ ਹੋ ਜਾਏਗਾ ਜੀ। ਜੇ ਬਾਇਆ ਵੇਚਣ ਵਾਲਾ ਮੁਨਕਰ ਤਰੀਕ ਤੱਕ ਰਜਿਸਟਰੀ ਨਹੀਂ ਕਰਾਉਂਦਾ ਜਾਂ ਜਿਹੜੀਆਂ ਉਸਨੇ ਉਸ 'ਚ ਕਮੀਆਂ ਸੀਗੀਆਂ ਉਹ ਪੂਰੀਆਂ ਕਰਕੇ ਨਹੀਂ ਦਿੰਦਾ ਜੀ ਇਕਰਾਰਨਾਮੇ ਦੀਆਂ ਸ਼ਰਤਾਂ ਅਨੁਸਾਰ, ਤਾਂ ਉਸਨੂੰ ਦੁੱਗਣਾ ਬਿਆਨਾ ਜਿਹੜਾ ਹੈਗਾ ਉਹ ਪਾਰਟੀ ਨੂੰ ਵਾਪਸ ਕਰਨਾ ਪੈਂਦਾ। ਇੱਕ ਜਿਹੜੀ ਮਹੱਤਵਪੂਰਨ ਸ਼ਰਤ ਆਮ ਤੌਰ 'ਤੇ ਬਿਆਨਿਆਂ 'ਚ ਲਿਖੀ ਜਾਂਦੀ ਸੀ, ਹੁਣ ਸ਼ਾਇਦ ਕਿਤੇ ਕਿਤੇ ਨਹੀਂ ਲਿਖੀ ਜਾਂਦੀ, ਪਰ ਉਹ ਜ਼ਰੂਰੀ ਵੀ ਹੈ ਕਿ ਅਗਰ ਖਰੀਦਦਾਰ ਚਾਹੇ ਤਾਂ ਉਹ ਇਸ ਬਿਆਨੇ ਦੇ ਆਧਾਰ 'ਤੇ ਸਿਵਲ ਕੋਰਟ 'ਚੋਂ ਡਿਗਰੀ ਲੈ ਕੇ ਰਜਿਸਟਰੀ ਕਰਵਾ ਸਕਦਾ। ਅਤੇ ਨਾਲ ਹੀ ਅਲਵਾਲੇ ਸਾਹਿਬ, ਕਿੰਨਾ ਕੁ ਸਮਾਂ ਸੀਮਾ ਤੈਅ ਹੁੰਦੀ ਹੈ, ਕਿੰਨੀ ਕੁ ਦੇਰ ਤੱਕ ਘੱਟ ਤੋਂ ਘੱਟ ਅਤੇ ਵੱਧ ਤੋਂ ਵੱਧ ਜਿਹੜਾ ਇਹ ਵੈਲਿਡ ਰਹਿੰਦਾ ਬਿਆਨਨਾਮਾ? ਨਹੀਂ, ਇਹਦੀ ਕੋਈ ਮਿਆਦ ਨਹੀਂ ਹੁੰਦੀ। ਇਹਦੇ 'ਚ ਤੁਸੀਂ 15 ਦਿਨ ਦਾ ਸਮਾਂ ਵੀ ਮੰਗ ਸਕਦੇ ਹੋ, 2 ਮਹੀਨੇ ਦਾ ਸਮਾਂ ਵੀ ਲਿੱਤਾ ਜਾ ਸਕਦਾ, 6 ਮਹੀਨੇ ਦਾ ਸਮਾਂ ਵੀ ਲਿੱਤਾ ਜਾ ਸਕਦਾ, ਸਾਲ ਦਾ ਵੀ ਲਿੱਤਾ ਜਾ ਸਕਦਾ, 2 ਸਾਲ ਦਾ ਵੀ ਲਿੱਤਾ ਜਾ ਸਕਦਾ। ਇਹ ਡਿਪੈਂਡ ਕਰਦਾ ਤੁਹਾਡੇ ਆਪਣੀ ਰਜ਼ਾਮੰਦੀ 'ਤੇ ਜੀ। ਹਾਂ, ਇਹਦੇ 'ਚ ਇੱਕ ਸ਼ਰਤ ਹੋਰ ਹੁੰਦੀ ਹੈ, ਅਗਰ ਤੁਸੀਂ ਨਿਸ਼ਚਿਤ ਮਿਤੀ 'ਤੇ ਦੋਵੇਂ ਧਿਰਾਂ ਦੀ ਰਜ਼ਾਮੰਦੀ ਨਾਲ ਰਜਿਸਟਰੀ ਨਹੀਂ ਹੁੰਦੀ ਤਾਂ ਬਿਆਨੇ ਦੇ ਪਿਛਲੇ ਪਾਸੇ ਇੱਕ ਐਂਡੋਰਸਮੈਂਟ ਲਿਖਾਈ ਜਾਂਦੀ ਹੈ ਜੀ। ਜਾਂ ਅਗਰ ਵੇਚਣ ਵਾਲਾ ਚਾਹੁੰਦਾ ਕਿ ਉਸਨੂੰ ਉਸ ਵੇਲੇ ਕੁਛ ਹੋਰ ਪੈਸੇ ਦੇ ਤੇ ਜਾਣ, ਉਹਦੀਆਂ ਜਿਹੜੀਆਂ ਸ਼ਰਤਾਂ ਪੂਰੀਆਂ ਕਰਨ ਵਾਸਤੇ ਉਹਨੂੰ ਪੈਸੇ ਦੀ ਲੋੜ ਹੈ, ਤਾਂ ਉਹਦੇ ਬਿਆਨੇ ਦੀ ਪੁਸ਼ਤ 'ਤੇ ਇੱਕ ਐਂਡੋਰਸਮੈਂਟ ਲਿਖਾਈ ਜਾਂਦੀ ਹੈ ਕਿ ਦੋਵਾਂ ਧਿਰਾਂ ਦੀ ਰਜ਼ਾਮੰਦੀ ਨਾਲ ਅੱਜ ਇੰਨੇ ਪੈਸੇ ਹੋਰ ਖਰੀਦਦਾਰ ਵੱਲੋਂ ਵੇਚਣ ਵਾਲੇ ਨੂੰ ਦਿੱਤੇ ਗਏ ਗਵਾਹਾਂ ਦੀ ਹਾਜ਼ਰੀ ਵਿੱਚ, ਅਤੇ ਇਹਦੇ ਵਾਸਤੇ ਜਿਹੜੀ ਹੈਗੀ ਹੈ ਤਰੀਕ ਜਿਹੜੀ ਨਿਸ਼ਚਿਤ ਸੀਗੀ ਹੁਣ ਅਗਲੀ ਤਰੀਕ ਫਲਾਂ ਫਲਾਂ ਨਿਸ਼ਚਿਤ ਕੀਤੀ ਜਾਂਦੀ ਜੀ। ਅਤੇ ਇਸ ਤੋਂ ਪਹਿਲਾਂ ਵੀ ਜਦੋਂ ਇਹ ਬਿਆਨਾ ਲਿਖਿਆ ਜਾਂਦਾ ਉਹਦੇ ਵਿੱਚ ਵੀ ਗਵਾਹੀ ਪਾਈ ਜਾਂਦੀ ਹੈ ਜੀ? ਹਾਂ, ਬਿਆਨਾ ਲਿਖਣ ਵੇਲੇ ਵੇਚਣ ਵਾਲੇ ਦੇ, ਖਰੀਦਣ ਵਾਲੇ ਦੇ ਅਤੇ ਦੋ ਗਵਾਹਾਂ ਦੇ ਦਸਤਖਤ ਹੋਣੇ ਲਾਜ਼ਮੀ ਹੈ ਜੀ, ਤਾਂ ਕਿ ਮੌਕੇ 'ਤੇ ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਗਵਾਹਾਂ ਤੋਂ ਪੁੱਛਗਿੱਛ ਕਰਕੇ ਉਹਨਾਂ ਦੇ ਆਧਾਰ 'ਤੇ ਉਸ ਚੀਜ਼ ਦਾ ਫੈਸਲਾ ਕੀਤਾ ਜਾ ਸਕਦਾ ਜੀ। ਜੀ ਅਲਵਾਲੇ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਅਤੇ ਦੱਸਿਆ ਕਿ ਬਿਆਨਾ ਕਿਵੇਂ ਲਿਖਿਆ ਜਾਂਦਾ ਹੈ, ਕਿਹਦੀ ਮੌਜੂਦਗੀ ਹੋਣੀ ਚਾਹੀਦੀ ਹੈ ਅਤੇ ਕਿਸ ਤਰ੍ਹਾਂ ਦੇ ਨਾਲ ਇਹਦੀ ਵਿਧੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਦਰਸ਼ਕੋ, ਜੇਕਰ ਤੁਹਾਡੀ ਵੀ ਕੋਈ ਕੁਐਰੀ ਹੈ, ਤੁਹਾਡੇ ਵੀ ਮਨ ਦੇ ਵਿੱਚ ਕੋਈ ਸਵਾਲ ਹੈ ਬਿਆਨੇ ਨੂੰ ਲੈ ਕੇ, ਇਕਰਾਰਨਾਮੇ ਨੂੰ ਲੈ ਕੇ, ਤਾਂ ਤੁਸੀਂ ਸਕਰੀਨ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਦੋ ਨੰਬਰ ਦਿੱਤੇ ਗਏ ਨੇ, ਦੋਨਾਂ 'ਚੋਂ ਜਿਸ ਦੇ ਉੱਤੇ ਵੀ ਕਾਲ ਕਰੋਗੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਰਿਸਪੌਂਸ ਜ਼ਰੂਰ ਦਈਏ, ਤੁਹਾਡੀ ਗੱਲ ਸਿੱਧੀ ਨਾਇਬ ਤਹਿਸੀਲਦਾਰ ਸਾਹਿਬ ਦੇ ਨਾਲ ਕਰਵਾ ਸਕੀਏ। ਜੇਕਰ ਤੁਹਾਡਾ ਕੋਈ ਵੈਸੇ ਵੀ ਸਵਾਲ ਹੈ, ਤੁਸੀਂ ਕਾਲ ਨਹੀਂ ਕਰਦੇ ਤਾਂ ਤੁਸੀਂ ਇਸ ਨੰਬਰ ਦੇ ਉੱਤੇ ਵਟਸਐਪ ਵੀ ਕਰ ਸਕਦੇ ਹੋ, ਜਾਂ ਜਦੋਂ ਇਹ ਪ੍ਰੋਗਰਾਮ ਤੁਸੀਂ ਦੇਖ ਰਹੇ ਹੋ ਤਾਂ ਯੂਟਿਊਬ ਦੇ ਉੱਤੇ ਜਾ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੀ ਆਪਣਾ ਸਵਾਲ ਸਾਡੇ ਤੱਕ ਪਹੁੰਚਾ ਸਕਦੇ ਹੋ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਸੋ ਇਸੇ ਤਰ੍ਹਾਂ ਇਸੇ ਪ੍ਰੋਗਰਾਮ ਦੇ ਵਿੱਚ ਨਵਾਂ ਮੁੱਦਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ। D5 ਚੈਨਲ ਪੰਜਾਬੀ, ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ। ਕੀ ਹੁੰਦੀ ਹੈ ਜਮ੍ਹਾਂਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ 'ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।